2 ਸਾਲਾਂ ਤੋਂ ਜੀ ਮੇਰੇ ਪੇਟ ਦੇ ਅੰਦਰ ਅਲਸਰ ਸੀਗੇ। ਪਹਿਲਾਂ ਮੈਂ ਬਹੁਤ ਦਵਾਈ ਖਾਧੀ ਜੀ, ਅੰਗਰੇਜ਼ੀ ਜੀ, ਫਿਰ ਮੈਂ ਇੰਡੋਸਕੋਪੀ ਕਰਾਈ ਜੀ ਆਪਦੇ ਪੇਟ ਦੀ, ਉਹਦੇ ਵਿੱਚ। ਸਤਿ ਸ਼੍ਰੀ ਅਕਾਲ, ਮੈਂ ਚਰਨ ਕਮਲ ਸਿੰਘ, ਓਲਡ ਆਯੁਰਵੇਦਾ ਪੂਰੀ ਪੰਜਾਬ ਤੋਂ, ਸੰਤ ਗੋਬਿੰਦ ਦਾਸ ਆਯੁਰਵੇਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਅਤੇ ਅੱਜ ਤੁਹਾਨੂੰ ਮੈਂ ਮਿਲਾਉਣ ਜਾ ਰਿਹਾ, ਇਹਨਾਂ ਦਾ ਨਾਮ ਹੈਗਾ ਕਿ ਨਾ ਤੁਹਾਡਾ? ਸਤਿਗੁਰ ਸਿੰਘ। ਸਤਿਗੁਰ ਸਿੰਘ ਨੇ ਧੂਰੀ ਨੇੜੇ ਪਿੰਡ ਇਹਨਾਂ ਦਾ, ਅਤੇ ਇਹਨੇ ਪਹਿਲਾਂ ਮੇਰੇ ਕੋਲ ਆਏ ਸੀ ਅਤੇ ਇਹਨਾਂ ਨੂੰ ਪ੍ਰੋਬਲਮ ਸੀ ਜਿਹੜੀ ਦੱਸ ਦਿੰਦੇ ਆਪਣੇ ਆਪ IBS ਦੀ ਪ੍ਰੋਬਲਮ ਸੀ, ਅਤੇ ਇਹਨਾਂ ਦੇ ਅੰਦਰ ਜਿਹੜੇ ਅਲਸਰ ਵੀ ਸੀ ਮਿੱਧੇ ਦੇ ਵਿੱਚ, ਅਤੇ ਨਾਲ ਇਹਨੂੰ IBS ਦੀ ਪ੍ਰੋਬਲਮ ਸੀ, ਅਤੇ ਕਾਫੀ ਜੋ ਜੋ ਪ੍ਰੋਬਲਮ ਸੀ ਇਹਨਾਂ ਨੂੰ ਕੰਡੀਸ਼ਨ 'ਚ ਉਹ ਦੱਸਣਗੇ, ਅਤੇ ਕੀ ਰਿਜ਼ਲਟ ਮਿਲਿਆ ਉਹ ਇਹਨਾਂ ਦੇ ਸੁਣਾਂਗੇ ਮੂੰਹੋਂ, ਅਤੇ ਆਪ ਦੱਸਣਗੇ ਸਾਰਾ ਇਹ, ਅਤੇ ਉਹਨਾਂ ਨਾਲ ਮਿਲਾਉਣਾ ਮੈਂ ਤੁਹਾਨੂੰ। ਅਤੇ ਹਾਂਜੀ, ਕੀ ਨਾਮ ਤੁਹਾਡਾ? ਦੱਸ ਦਿਓ। ਸਤਿਗੁਰ ਸਿੰਘ ਹੈ ਜੀ, ਅਤੇ ਪਿੰਡ ਮੇਰਾ ਘਨਾਰਗੜ੍ਹ ਸੰਨਾ ਜੀ। ਮੈਨੂੰ ਪ੍ਰੋਬਲਮ ਸੀਗੀ ਜੀ 2 ਸਾਲਾਂ ਤੋਂ ਜੀ, ਮੇਰੇ ਪੇਟ ਦੇ ਅੰਦਰ ਅਲਸਰ ਸੀਗੇ। ਪਹਿਲਾਂ ਮੈਂ ਬਹੁਤ ਦਵਾਈ ਖਾਧੀ ਜੀ ਅੰਗਰੇਜ਼ੀ ਜੀ, ਫਿਰ ਮੈਂ ਇੰਡੋਸਕੋਪੀ ਕਰਾਈ ਜੀ ਆਪਦੇ ਪੇਟ ਦੀ, ਉਹਦੇ ਵਿੱਚ ਪਤਾ ਲੱਗਿਆ ਵੀ ਮੇਰੇ ਅੰਦਰ ਜ਼ਖਮ ਨਹੀਂ ਜੀ ਪੇਟ ਦੇ ਵਿੱਚ। ਫਿਰ ਮੈਂ ਦਵਾਈ ਖਾਧੀ ਅੰਗਰੇਜ਼ੀ, ਪਰ ਕੋਈ ਫਰਕ ਨਹੀਂ ਪਿਆ ਜੀ। ਫਿਰ ਮੈਨੂੰ ਕਿਸੇ ਨੇ ਦੱਸਿਆ ਬੈਦ ਵਾਰੀ ਇਹਨਾਂ ਵਾਰੀ, ਫਿਰ ਮੈਂ ਉਰੇ ਆਇਆ ਧੂਰੀ ਜੀ, ਇਹਨਾਂ ਤੋਂ ਦਵਾਈ ਲੈਤੀ। ਫਿਰ ਮੈਂ ਲਗਾਤਾਰ 2 ਦਵਾਈ ਖਾਧੀ ਜੀ, ਜਿਹਦੇ ਨਾਲ ਮੇਰਾ ਪੇਟ ਐਨ ਬਿਲਕੁਲ ਠੀਕ ਹੋ ਗਿਆ ਜੀ। ਮੈਨੂੰ ਹੋਰ ਕੋਈ ਪ੍ਰੋਬਲਮ ਨਹੀਂ, ਐਨ ਸਾਰਾ ਸਰੀਰ ਵਧੀਆ ਠੀਕ ਠਾਕ ਆ ਜੀ। ਦਵਾਈ ਹੁਣ ਬੰਦ ਹੋ ਗਈ ਤੁਹਾਡੇ ਨਾ? ਦਵਾਈ ਹਾਂ ਜੀ, ਦਵਾਈ ਮੇਰੀ ਹੁਣ ਬੰਦ ਆਈ। ਮੈਂ ਲਗਾਤਾਰ 2 ਦਵਾਈ ਖਾਧੀ ਸੀ, ਉਸ ਤੋਂ ਬਾਅਦ ਦਵਾਈ ਬੰਦ ਕਰਤੀ। ਹੁਣ ਮੈਨੂੰ ਘੱਟੋ ਘੱਟ 5-6 ਹੋ ਗਏ ਦਵਾਈ ਛੱਡੀ ਨੂੰ ਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਪਹਿਲਾਂ ਕਿੰਨੇ ਟਾਈਮ ਤੋਂ ਇਲਾਜ ਅੰਗਰੇਜ਼ੀ ਚੱਲਦਾ ਜੀ ਤੁਹਾਡਾ? ਇਲਾਜ ਮੇਰਾ ਜੀ ਚੱਲ ਰਿਹਾ ਸੀਗਾ ਜੀ ਤਕਰੀਬਨ 2 ਤੋਂ ਜੀ। ਮੈਂ ਕਦੇ ਕਿਤੋਂ ਦਵਾਈ ਖਾਂਦਾ ਸੀਗਾ ਜੀ, ਅਤੇ ਥੋੜ੍ਹਾ ਜਿਹਾ ਠੀਕ ਰਹਿੰਦਾ ਸੀ, ਪਰ ਪ੍ਰੋਪਰ ਜਿਵੇਂ ਕਹਿੰਦਾ ਪ੍ਰੋਪਰ ਨਹੀਂ ਠੀਕ ਰਹਿੰਦਾ ਸੀਗਾ ਜੀ। ਕੀ ਕੁਛ ਹੁੰਦਾ ਸੀ ਤੁਹਾਡੇ ਪੇਟ 'ਚ? ਮੇਰੇ ਪੇਟ ਦੇ ਵਿੱਚ ਨਾਲ ਤਾਂ ਦਰਦ ਸਿਰ ਰਹਿੰਦਾ ਸੀਗਾ ਜੀ, ਇੱਕ ਮੈਨੂੰ ਜੀ ਵਾਰ ਵਾਰ ਲੈਟਰਿੰਗ ਜਾਣਾ ਜੀ, ਦਰਦ ਰਹਿੰਦਾ ਸੀਗਾ ਜੀ, ਇਹਦੇ ਕਰਕੇ ਮੈਨੂੰ ਕੰਮ ਕਰਨਾ ਵੀ ਬਹੁਤ ਔਖਾ ਹੋਇਆ ਪਿਆ ਸੀਗਾ ਜੀ। ਵਾਰ ਵਾਰ ਦਰਦ ਉੱਠ ਕੇ ਲੈਟਰਿੰਗ ਜਾਣਾ? ਹਾਂ, ਲੈਟਰਿੰਗ ਜਾਣਾ ਪੈਂਦਾ ਸੀਗਾ ਜੀ। ਠੀਕ ਹੈ, ਹਾਂ ਜੀ, ਹੁਣ ਮੈਂ ਠੀਕ ਠਾਕ ਹਾਂ ਜੀ, ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਠੀਕ ਹੈ, ਹੁਣ ਕੀ ਕਹਿਣਾ ਚਾਹੂੰਗੇ ਲੋਕਾਂ ਨੂੰ? ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਬਸ, ਵੀ ਜੇ ਕਿਸੇ ਨੂੰ ਕਿੱਦਾਂ ਦੀ ਪ੍ਰੋਬਲਮ ਆ ਤਾਂ ਬੈ ਜੀ ਨੂੰ ਇੱਕ ਵਾਰ ਜ਼ਰੂਰ ਮਿਲੋ ਜੀ ਆ ਕੇ, ਉਰੇ ਬਹੁਤ ਵਧੀਆ ਇਲਾਜ ਕਰਦੇ ਨੇ ਜੀ, ਬਹੁਤ ਵਧੀਆ ਬੰਦੇ ਨੇ ਜੀ। ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ, ਇਹਨਾਂ ਨੂੰ ਮਿਲਾਇਆ ਅਤੇ ਇਹਨਾਂ ਦੀ ਜਿਹੜੀ ਪ੍ਰੋਬਲਮ ਸੀ ਪੇਟ ਦੀ, IBS ਦੀ ਜਿਵੇਂ ਸੰਗਰਹਿਣੀ ਦੀ ਸਮੱਸਿਆ ਸੀ, ਨਾਲ ਨਾਲ ਇਹਨਾਂ ਦੇ ਪੇਟ 'ਚ ਅਲਸਰ ਵੀ ਸੀ ਅਤੇ ਇੰਡੋਸਕੋਪੀ ਕਰਾਈ ਹੋਈ ਸੀ, ਅਤੇ ਇਹ ਜਿਹਾ ਰਿਜ਼ਲਟ ਮਿਲਿਆ ਇਹਨਾਂ ਨੂੰ ਵਧੀਆ। ਹੁਣ ਇਹੀ ਉਮੀਦ ਕਰਦੇ ਹਾਂ ਵੀ ਮਹਾਂਪੁਰਸ਼ਾਂ ਦੀ ਕਿਰਪਾ ਨਾਲ ਇਸੇ ਤਰ੍ਹਾਂ ਸਾਰੇ ਠੀਕ ਹੁੰਦੇ ਰਹੋ, ਅਤੇ ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਸੋ ਦੇਵ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।